ਕਦੇ ਕਦੇ ਜ਼ਿੰਦਗੀ ਸਾਡੇ ਨਾਲ ਖੇਡ ਖੇਡਦੀ ਏ। ਇਸ ਖੇਡ ਵਿੱਚ ਕਈਆਂ ਦੀ ਨਜ਼ਰਾਂ 'ਚ ਅਸੀਂ ਸਹੀ ਹੁੰਦੇ ਹਾਂ ਤੇ ਕਈਆਂ ਦੀ ਨਜ਼ਰਾਂ 'ਚ ਗਲਤ। ਇਹ ਇੱਦਾਂ ਦੀ ਹੀ ਕਹਾਣੀ ਏ। ਇੱਕ ਸੁੰਨਸਾਨ ਰੇਗਿਸਤਾਨ 'ਚ ਇੱਕ ਛੋਟੇ ਜਿਹੇ ਡਾਈਨਰ ਦੀ, ਜਿੱਥੇ $7 ਲੱਖ ਦੀ ਲਾਲਚ ਨੇ ਮਨੁੱਖੀ ਜ਼ਿੰਦਗੀਆਂ ਨੂੰ ਖੂਨ, ਧੋਖੇ ਅਤੇ ਆਤਮ ਰੱਖਿਆ ਵਿੱਚ ਉਲਝਾ ਦਿੱਤਾ। ਇਸ ਕਹਾਣੀ ਵਿੱਚ ਕੋਈ ਸਾਫ਼ ਸੁਥਰਾ ਪਾਤਰ ਨਹੀਂ, ਤੇ ਜੇਕਰ ਤੁਸੀਂ ਇਹ ਸੋਚੋਗੇ ਕਿ ਕੌਣ ਵਿਲਨ ਹੈ ਤੇ ਕੌਣ ਹੀਰੋ, ਤਾਂ ਤਿਆਰ ਰਹੋ, ਇਹ ਕਹਾਣੀ ਤੁਹਾਡੀਆਂ ਉਮੀਦਾਂ ਨੂੰ ਚਕਨਾਚੂਰ ਕਰ ਦੇਵੇਗੀ। ਟਾਈਮ ਹੈ ਸੰਨ 1970 ਦਾ। ਲੋਕੇਸ਼ਨ ਇੱਕ ਸੁੰਨਸਾਨ ਰੇਗਿਸਤਾਨ ਇਲਾਕੇ ਵਿੱਚ। ਇੱਕ ਟਰੈਵਲਿੰਗ ਨਾਈਫ ਸੇਲਜ਼ਮੈਨ ਇੱਕ ਪੈਟਰੋਲ ਪੰਪ ਤੇ ਰੁਕਦਾ ਹੈ। ਉੱਥੋਂ ਦਾ ਪੈਟਰੋਲ ਪੰਪ ਅਤੇ ਮੋਟਲ ਅਟੈਂਡੈਂਟ ਵੈਰਨੌਨ ਉਸ ਨੂੰ ਦੱਸਦਾ ਹੈ ਕਿ ਪੈਟਰੋਲ ਬਿਲਕੁਲ ਖਤਮ ਹੋ ਚੁੱਕਾ ਹੈ ਤੇ ਅਗਲਾ ਪੈਟਰੋਲ ਪੰਪ 100 ਮੀਲ ਤੋਂ ਵੀ ਜ਼ਿਆਦਾ ਦੂਰ ਹੈ। ਇੱਕ ਰਿਫਿਊਲਿੰਗ ਟਰੱਕ ਆਉਣ ਵਾਲਾ ਹੈ, ਪਰ ਇਸ ਦੇ ਲਈ ਉਸ ਨੂੰ ਥੋੜਾ ਇੰਤਜ਼ਾਰ ਕਰਨਾ ਪਵੇਗਾ। ਸੇਲਜ਼ਮੈਨ ਗੱਡੀ ਨੂੰ ਸਾਈਡ ਤੇ ਲਗਾ ਕੇ ਰਿਫਿਊਲਿੰਗ ਟਰੱਕ ਦੀ ਵੇਟ ਕਰਨ ਲੱਗਦਾ ਹੈ। ਉਹ ਰੇਡੀਓ ਤੇ ਸੁਣਦਾ ਹੈ ਕਿ ਬਕਈ ਟਾਊਨ ਵਿੱਚ ਅੱਜ ਸਵੇਰੇ ਇੱਕ ਬੈਂਕ ਵਿੱਚ ਚੋਰੀ ਹੋਈ ਹੈ। ਚੋਰ ਲਗਭਗ $7 ਲੱਖ ਲੈ ਕੇ ਭੱਜੇ ਨੇ ਗ੍ਰੀਨ ਫੋਰਡ ਪਿੰਟੋ ਕਾਰ ਵਿੱਚ, ਜਿਸ ਦੀ ਰੀਅਰ ਸਾਈਡ ਡੈਮੇਜਡ ਹੈ। ਉੱਥੇ ਨੇੜਲੇ ਡਾਈਨਰ ਵਿੱਚ ਵੇਟਰੈਸ ਸ਼ਾਰਲਟ ਆਉਂਦੀ ਹੈ, ਜਿਸ ਨੂੰ ਉਸ ਦਾ ਹਸਬੈਂਡ ਚਾਰਲੀ ਡ੍ਰੌਪ ਕਰਦਾ ਹੈ, ਜੋ ਕਿ ਉੱਥੋਂ ਦਾ ਲੋਕਲ ਪੁਲਿਸ ਵਾਲਾ ਹੈ। ਸ਼ਾਰਲਟ ਡਾਈਨਰ ਖੋਲ੍ਹਦੀ ਹੈ ਤੇ ਸੇਲਜ਼ਮੈਨ ਨੂੰ ਅੰਦਰ ਵੈਲਕਮ ਕਰਦੀ ਹੈ। ਗੱਲਬਾਤ ਦੌਰਾਨ ਸੇਲਜ਼ਮੈਨ ਉਸ ਨੂੰ ਦੱਸਦਾ ਹੈ ਕਿ ਉਹ ਚਾਰਲਸਵਰਡ ਕੈਲੀਫੋਰਨੀਆ ਜਾ ਰਿਹਾ ਹੈ ਆਪਣੀ ਧੀ ਸਾਰਾ ਦੇ ਬਰਥਡੇ ਲਈ। ਕੁਝ ਦੇਰ ਬਾਅਦ ਦੋ ਬੰਦੇ ਡਾਈਨਰ ਵਿੱਚ ਆਉਂਦੇ ਨੇ, ਟ੍ਰੈਵਿਸ ਅਤੇ ਬਾਊ। ਉਹ ਉਸੇ ਗ੍ਰੀਨ ਪਿੰਟੋ ਵਿੱਚ ਆਉਂਦੇ ਨੇ ਜੋ ਬੈਂਕ ਰੋਬਰੀ ਵਾਲੀ ਕਾਰ ਸੀ। ਸੇਲਜ਼ਮੈਨ ਉਹਨਾਂ ਨੂੰ ਪਛਾਣ ਲੈਂਦਾ ਹੈ ਤੇ ਸ਼ਾਰਲਟ ਨੂੰ ਆਪਣੇ ਸ਼ੱਕ ਬਾਰੇ ਦੱਸਦਾ ਹੈ। ਸ਼ਾਰਲਟ ਤੁਰੰਤ ਆਪਣੇ ਹਸਬੈਂਡ ਨੂੰ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸ ਤੋਂ ਪਹਿਲਾਂ ਕਿ ਸ਼ਾਰਲਟ ਕੁਝ ਕਹਿ ਸਕੇ, ਬਾਊ ਉਸ ਨੂੰ ਰੋਕ ਲੈਂਦਾ ਹੈ ਤੇ ਫੋਨ ਦੀ ਤਾਰ ਕੱਟ ਦਿੰਦਾ ਹੈ। ਹੁਣ ਉਹ ਚੋਰ ਗਨ ਪੁਆਇੰਟ ਤੇ ਉਹਨਾਂ ਨੂੰ ਮਜਬੂਰ ਕਰਦੇ ਨੇ ਕਿ ਸਭ ਕੁਝ ਨਾਰਮਲ ਬਿਹੇਵ ਕਰਦੇ ਰਹਿਣ ਜਦ ਤੱਕ ਰਿਫਿਊਲਿੰਗ ਟਰੱਕ ਨਾ ਆ ਜਾਵੇ ਜਾਂ ਕੋਈ ਐਸਾ ਪਰਸਨ ਜਿਸ ਦੇ ਕੋਲ ਐਕਸਟਰਾ ਪੈਟਰੋਲ ਹੋਵੇ। ਪਰ ਇਹ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ ਕਿ ਰਿਫਿਊਲਿੰਗ ਟਰੱਕ ਦਾ ਤਾਂ ਰਾਹ ਵਿੱਚ ਐਕਸੀਡੈਂਟ ਹੋ ਚੁੱਕਾ ਹੈ ਤੇ ਕੁਝ ਮੀਲ ਦੂਰ ਉਲਟਿਆ ਪਿਆ ਹੈ। ਜ਼ਾਹਿਰ ਹੈ ਕਿ ਉਹ ਟਰੱਕ ਅੱਜ ਤਾਂ ਨਹੀਂ ਆਵੇਗਾ। ਸ਼ੈਰਿਫ ਚਾਰਲੀ ਆਪਣੇ ਡਿਪਟੀ ਗੈਵਿਨ ਨੂੰ ਡਾਈਨਰ ਤੇ ਕੌਫੀ ਲੈਣ ਲਈ ਭੇਜਦਾ ਹੈ। ਸ਼ਾਰਲਟ ਚਤੁਰਾਈ ਨਾਲ ਕੌਫੀ ਦੇ ਢੱਕਣ ਤੇ ਹੈਲਪ ਦਾ ਮੈਸੇਜ ਲਿਖਦੀ ਹੈ, ਪਰ ਗੈਵਿਨ ਟ੍ਰੈਵਿਸ ਨਾਲ ਟਕਰਾ ਜਾਂਦਾ ਹੈ ਤੇ ਕੌਫੀ ਡੁੱਲ ਜਾਂਦੀ ਹੈ। ਸ਼ਾਰਲਟ ਦੀ ਇਹ ਸਕੀਮ ਫੇਲ ਹੋ ਜਾਂਦੀ ਹੈ। ਹੌਲੀ ਹੌਲੀ ਡਾਈਨਰ ਵਿੱਚ ਕੁਝ ਹੋਰ ਲੋਕ ਵੀ ਆ ਜਾਂਦੇ ਨੇ। ਇੱਕ ਐਲਡਰੀ ਕਪਲ ਟੈਕਸਾਸ ਤੋਂ, ਮਾਈਲਸ ਤੇ ਸਿਬਲ, ਜੋ ਕ੍ਰਿਮੀਨਲ ਬਣਨਾ ਚਾਹੁੰਦੇ ਨੇ, ਤੇ ਇੱਕ ਲੋਕਲ ਰੈਂਚਰ ਪੀਟ। ਪੀਟ ਦੀ ਗੱਡੀ ਵਿੱਚ ਕਾਫੀ ਪੈਟਰੋਲ ਹੁੰਦਾ ਹੈ ਤਾਂ ਰੌਬਰਟਸ ਉਸ ਨੂੰ ਕਾਰ ਕੀਜ਼ ਦੇਣ ਲਈ ਫੋਰਸ ਕਰਦੇ ਨੇ। ਹੁਣ ਡਾਈਨਰ ਵਿੱਚ ਮੌਜੂਦ ਕਈ ਲੋਕਾਂ ਕੋਲ ਫਾਇਰ ਆਰਮਸ ਹੁੰਦੇ ਨੇ ਤੇ ਉੱਥੇ ਇੱਕ ਮੈਕਸੀਕਨ ਸਟੈਂਡ ਆਫ ਬਣ ਜਾਂਦਾ ਹੈ। ਪੀਟ ਸਿਚੁਏਸ਼ਨ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ ਅਤੇ ਨੈਗੋਸ਼ੀਏਸ਼ਨ ਕਰਨਾ ਚਾਹੁੰਦਾ ਹੈ, ਪਰ ਉਸੇ ਵੇਲੇ ਸ਼ਾਰਲਟ ਬਾਊ ਨੂੰ ਛੁਰੀ ਨਾਲ ਸਟੈਬ ਕਰ ਦਿੰਦੀ ਹੈ, ਜਿਸ ਨਾਲ ਇੱਕ ਭਿਆਨਕ ਸ਼ੂਟ ਆਊਟ ਸ਼ੁਰੂ ਹੋ ਜਾਂਦਾ ਹੈ। ਇਸ ਸ਼ੂਟ ਆਊਟ ਵਿੱਚ ਸਾਰੇ ਮਾਰੇ ਜਾਂਦੇ ਨੇ ਸਿਵਾਏ ਸੇਲਜ਼ਮੈਨ ਤੇ ਸਿਬਲ ਦੇ। ਸਿਬਲ ਸਾਰੇ ਪੈਸੇ ਖੁਦ ਰੱਖਣ ਦੇ ਚੱਕਰ ਵਿੱਚ ਸੇਲਜ਼ਮੈਨ ਤੇ ਗੋਲੀ ਚਲਾਉਂਦੀ ਹੈ, ਪਰ ਸੇਲਜ਼ਮੈਨ ਸੈਲਫ ਡਿਫੈਂਸ ਵਿੱਚ ਉਸ ਨੂੰ ਚਾਕੂ ਨਾਲ ਮਾਰ ਦਿੰਦਾ ਹੈ। ਹੁਣ ਸੇਲਜ਼ਮੈਨ ਪਿੰਟੋ ਦੀ ਡਿੱਕੀ ਵਿੱਚੋਂ ਪੈਸਾ ਕੱਢਦਾ ਹੈ ਅਤੇ ਪੀਟ ਦੀ ਟਰੱਕ 'ਚੋਂ ਫਿਊਲ। ਉਹ ਆਪਣੀ ਗੱਡੀ ਵਿੱਚ ਨਿਕਲਣ ਵਾਲਾ ਹੀ ਹੁੰਦਾ ਹੈ, ਪਰ ਉਸੇ ਵੇਲੇ ਇੱਕ ਯੰਗ ਕਪਲ ਆਪਣੇ ਬੇਬੀ ਨਾਲ ਉੱਥੇ ਆ ਜਾਂਦੇ ਨੇ। ਉਹਨਾਂ ਨਾਲ ਵੀ ਸੇਲਜ਼ਮੈਨ ਦੀ ਹੱਥਾਪਾਈ ਹੁੰਦੀ ਹੈ, ਜਿਸ ਵਿੱਚ ਸੇਲਜ਼ਮੈਨ ਉਹਨਾਂ ਦੋਨਾਂ ਨੂੰ ਮਾਰ ਦਿੰਦਾ ਹੈ ਤੇ ਅਣਜਾਣੇ ਵਿੱਚ ਆਪਣੀ ਗੱਡੀ ਦੀ ਗੈਸ ਟੈਂਕ ਤੇ ਵੀ ਗੋਲੀ ਮਾਰ ਲੈਂਦਾ ਹੈ, ਜਿਸ ਨਾਲ ਪੈਟਰੋਲ ਲੀਕ ਹੋਣ ਲੱਗਦਾ ਹੈ। ਉਹ ਬੱਚਾ ਰੋਂਦਾ ਹੋਇਆ ਗੱਡੀ ਵਿੱਚ ਹੀ ਰਹਿ ਜਾਂਦਾ ਹੈ ਅਤੇ ਸੇਲਜ਼ਮੈਨ ਪੈਟਰੋਲ ਦੀ ਟਰਾਇਲ ਛੱਡਦਾ ਹੋਇਆ ਉੱਥੋਂ ਨਿਕਲ ਜਾਂਦਾ ਹੈ। ਕੁਝ ਸਮੇਂ ਬਾਅਦ ਸ਼ੈਰਿਫ ਚਾਰਲੀ ਅਤੇ ਗੈਵਿਨ ਉੱਥੇ ਪਹੁੰਚਦੇ ਨੇ। ਉੱਥੇ ਹੋਈ ਪੂਰੀ ਤਬਾਹੀ ਨੂੰ ਦੇਖਦੇ ਨੇ। ਸ਼ੈਰਿਫ ਆਪਣੀ ਵਾਈਫ ਦੀ ਮੌਤ ਦਾ ਬਦਲਾ ਲੈਣ ਲਈ ਸੇਲਜ਼ਮੈਨ ਦਾ ਪਿੱਛਾ ਕਰਦਾ ਹੈ। ਸੇਲਜ਼ਮੈਨ ਦੀ ਗੱਡੀ ਉੱਥੇ ਜਾ ਕੇ ਰੁਕ ਜਾਂਦੀ ਹੈ ਜਿੱਥੇ ਰਿਫਿਊਲਿੰਗ ਟਰੱਕ ਪਿਆ ਹੁੰਦਾ ਹੈ, ਕਿਉਂਕਿ ਉਸ ਦਾ ਪੈਟਰੋਲ ਲੀਕ ਹੋਣ ਕਾਰਨ ਖਤਮ ਹੋ ਚੁੱਕਾ ਹੈ। ਸੇਲਜ਼ਮੈਨ ਰਿਫਿਊਲਿੰਗ ਟਰੱਕ ਕੋਲ ਪਹੁੰਚਦਾ ਹੈ ਅਤੇ ਪਿੱਛੇ ਹੀ ਸ਼ੈਰਿਫ ਵੀ ਆ ਜਾਂਦਾ ਹੈ। ਸ਼ੈਰਿਫ ਸੇਲਜ਼ਮੈਨ ਦੀਆਂ ਗੱਲਾਂ ਤੇ ਭਰੋਸਾ ਨਹੀਂ ਕਰਦਾ ਤੇ ਉਹ ਉਸ ਤੇ ਗੋਲੀ ਚਲਾਉਂਦਾ ਹੈ ਜਦੋਂ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਗੋਲੀ ਲੱਗਣ ਤੋਂ ਠੀਕ ਪਹਿਲਾਂ ਸੇਲਜ਼ਮੈਨ ਗੈਸ ਟਰਾਇਲ ਨੂੰ ਅੱਗ ਲਾ ਦਿੰਦਾ ਹੈ, ਜਿਸ ਨਾਲ ਫਿਊਲ ਟਰੱਕ 'ਚ ਬਲਾਸਟ ਹੋ ਜਾਂਦਾ ਹੈ ਤੇ ਸ਼ੈਰਿਫ ਦੀ ਵੀ ਮੌਤ ਹੋ ਜਾਂਦੀ ਹੈ। ਆਖਿਰ ਵਿੱਚ ਸੇਲਜ਼ਮੈਨ ਪੈਸਿਆਂ ਦੇ ਬੈਗ ਤੇ ਡਿੱਗ ਜਾਂਦਾ ਹੈ ਤੇ ਨੋਟ ਹਵਾ ਵਿੱਚ ਉੱਡਣ ਲੱਗਦੇ ਨੇ। ਸਾਰੇ ਮਾਰੇ ਜਾਂਦੇ ਨੇ, ਕਿਸੇ ਦੀ ਲਾਲਚ ਕਰਕੇ, ਕਿਸੇ ਦੀ ਹਿੰਮਤ ਕਰਕੇ ਤੇ ਕਿਸੇ ਦੀ ਮਜਬੂਰੀ ਕਰਕੇ। ਇੱਕ ਰੇਗਿਸਤਾਨ 'ਚ ਜਿੱਥੇ ਚੰਦ ਘੰਟਿਆਂ ਵਿੱਚ ਕਈਆਂ ਦੀ ਜ਼ਿੰਦਗੀ ਦੀ ਕੀਮਤ ਖਤਮ ਹੋ ਜਾਂਦੀ ਹੈ। ਜਿੱਤ ਕਿਸੇ ਦੀ ਨਹੀਂ ਹੁੰਦੀ, ਨਾ ਚੋਰਾਂ ਦੀ, ਨਾ ਕਾਨੂੰਨ ਦੀ, ਨਾ ਹੀ ਕਿਸੇ ਮਾਸੂਮ ਦੀ। ਆਖਿਰ ਵਿੱਚ ਸਿਰਫ ਧੂਆਂ, ਲਾਸ਼ਾਂ ਤੇ ਹਵਾ ਵਿੱਚ ਉੱਡਦੇ ਨੋਟ ਤੇ ਇੱਕ ਸੇਲਜ਼ਮੈਨ, ਜੋ ਸੱਚਮੁੱਚ ਕਹਾਣੀ ਦੀ ਸਭ ਤੋਂ ਵੱਡੀ ਪਹੇਲੀ ਹੈ। ਸਵਾਲ ਇਹ ਨਹੀਂ ਕਿ ਉਸਨੇ ਕੀ ਕੀਤਾ, ਸਵਾਲ ਇਹ ਹੈ ਕਿ ਕਿਉਂ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਰੱਬ ਰਾਖਾ। बाय बाय दोस्तों।